ਹਾਂਜੀ ਕੀ ਨਾਂ ਕੀ ਤੁਹਾਡਾ? ਗੁਰਪਾਲ ਸਿੰਘ ਸਿੰਘੇਵਾਲਾ, ਭਾਸ਼ਣ ਏਕਤਾ ਗ੍ਰਾਹਾਂ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਦਾ ਸੀਨੀਅਰ ਪ੍ਰਧਾਨ। ਤੁਸੀਂ ਕੀ ਕਹਿਣਾ ਚਾਹੁੰਦੇ ਧਰਨਾ ਲਗਾ ਰੱਖਿਆ ਜੀ ਬੀਜੇਪੀ ਦਫ਼ਤਰ ਨੇ, ਕੀ ਕਰ ਰਹੇ? ਕਾਰਨ ਇਹ ਹੈਗਾ ਜੀ, ਸਾਡੀ ਝੋਨੇ ਦੀ ਫਸਲ ਹੈ ਉਹ ਮੰਡੀਆਂ ਵਿੱਚ ਰੋੜੀ ਹੈ। ਕੇਂਦਰ ਦੀ ਮੋਦੀ ਸਰਕਾਰ ਵੱਲੋਂ ਜਿਹੜਾ ਪਿਛਲਾ ਝੋਨਾ ਸੀਗਾ ਉਹ ਚੁਕਾਇਆ ਨਹੀਂ ਗਿਆ, ਅਤੇ ਨਾਲ ਹੀ ਐਫ ਸੀ ਆਈ ਦੀ ਖਰੀਦ ਹੈ ਜਿਹੜੀ ਉਹ ਅਜੇ ਤੱਕ ਵੀ ਮੰਡੀਆਂ ਦੇ ਵਿੱਚ ਐਫ ਸੀ ਆਈ ਵੱਲੋਂ ਨਹੀਂ ਖਰੀਦ ਹੋ ਰਹੀ। ਇਸ ਕਰਕੇ ਜਿਹੜੇ ਉਹ ਖੇਤੀ ਕਾਨੂੰਨ ਅਸੀਂ ਰੱਦ ਕਰਵਾ ਕੇ ਆਏ ਸੀ ਦਿੱਲੀ ਦੇ ਬਾਰਡਰਾਂ 'ਤੇ, ਅਸਲ ਦੇ ਵਿੱਚ ਉਹਨਾਂ ਨੂੰ ਮੋਦੀ ਸਰਕਾਰ ਇੱਥੇ ਲਾਗੂ ਕਰਨਾ ਚਾਹੁੰਦੀ ਹੈ। ਇਸੇ ਕਰਕੇ ਜਿਹੜਾ ਇੱਥੇ ਨਾ ਐਫ ਸੀ ਆਈ ਦੀ ਖਰੀਦ ਸ਼ੁਰੂ ਕੀਤੀ ਹੈ, ਨਾ ਇੱਥੇ ਪਿਛਲੇ ਸਾਲ ਵਾਲਾ ਝੋਨਾ ਚੱਕਿਆ ਗਿਆ। ਇੱਕ ਕਹੀ ਜਾਂਦੇ ਆ ਵੀ ਅਸੀਂ ਲਿਮਿਟ ਜਾਰੀ ਕਰਤੀ ਹੈਗੀ ਹੈ, ਇਕੱਲਾ ਉਸ ਦੇ ਨਾਲ ਕਹਿਣ ਦੇ ਨਾਲ ਕੀ ਫਰਕ ਪੈਂਦਾ ਹੈ? ਕਿਉਂਕਿ ਜਦੋਂ ਸਾਡੇ ਕਿਸਾਨ ਇੱਥੇ 1 ਤਰੀਕ ਤੋਂ ਖਰੀਦ ਚਾਲੂ ਹੋਈ ਹੈਗੀ ਹੈ, ਅਜੇ ਤੱਕ ਆਹ ਦੁਬਾਰੇ ਜਿਹੜੀ ਹੈਗੀ ਅਕਤੂਬਰ 1 ਅਕਤੂਬਰ ਤੋਂ ਸ਼ੁਰੂ ਹੋਈ ਹੈਗੀ ਹੈ, ਨਵੰਬਰ ਦਾ ਵੀ ਅੱਜ 4 ਨਵੰਬਰ ਹੋ ਗਈ ਹੈ, ਅਤੇ ਬਹੁਤ ਕਿਸਾਨ ਮੰਡੀਆਂ ਵਿੱਚ ਅਜੇ ਰੁੜੀ ਜਾਂਦੇ ਹੈਗੇ ਆ। ਇਸ ਕਰਕੇ ਅਸੀਂ ਜਿਹੜਾ ਹੈਗਾ ਇਹਨਾਂ ਦੇ ਜਿਹੜੇ ਭਾਜਪਾ ਦੇ ਉਮੀਦਵਾਰ ਹੈਗੇ ਆ ਇੱਥੋਂ ਗਿੱਦੜਵਾਹਾ ਤੋਂ, ਅਤੇ ਨਾਲ ਹੀ ਭਗਵੰਤ ਮਾਨ, ਅਸੀਂ ਦੋਨਾਂ ਨੂੰ ਦੋਸ਼ੀ ਮੰਨਦੇ ਹਾਂ ਇਹਦੇ ਵਿੱਚ, ਕੇਂਦਰ ਦੀ ਮੋਦੀ ਸਰਕਾਰ, ਭਾਜਪਾ ਸਰਕਾਰ ਅਤੇ ਆਪ ਦੀ ਭਗਵੰਤ ਮਾਨ ਸਰਕਾਰ, ਇਹ ਦੋਨੇ ਹੀ ਇਸ ਮਾਮਲੇ ਵਿੱਚ ਦੋਸ਼ੀ ਹੈ ਕਿ ਇੱਥੇ ਜਿਹੜੀ ਸਰਕਾਰੀ ਖਰੀਦ ਬੰਦ ਕਰਕੇ ਮੰਡੀਆਂ ਦੇ ਵਿੱਚ ਕਾਰਪੋਰੇਟਾਂ ਦਾ ਦਾਖਲਾ ਕਰਵਾ ਕੇ, ਮੰਡੀਆਂ ਦੇ ਵਿੱਚ ਪ੍ਰਾਈਵੇਟਾਂ ਦਾਖਲਾ ਕਰਾ ਕੇ ਮੰਡੀਆਂ ਖਤਮ ਕਰਨਾ ਚਾਹੁੰਦੀ ਹੈ, ਜਿਹਦੇ ਨਾਲ ਸਾਡੇ ਸਾਰਿਆਂ ਉੱਤੇ ਅਸਰ ਪੈਣਾ ਕਿ ਸਾਡੀ ਸਰਕਾਰੀ ਖਰੀਦ ਨਾ ਰਹੀ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਮਤਲਬ ਸਾਡਾ ਜਿਹੜਾ ਸਸਤਾ ਝੋਨਾ ਲੁੱਟਿਆ ਜਾਊ। ਇਹਦੇ ਨਾਲ ਮਜ਼ਦੂਰ ਵੀ ਖਤਮ ਹੋਣਗੇ ਜਿਹੜੇ ਮੰਡੀਆਂ ਵਿੱਚ ਨੇ, ਇਹਦੇ ਨਾਲ ਮਤਲਬ ਟਰੱਕਾਂ ਦਾ ਭਾੜਾ ਵੀ ਜਾਊ, ਟਰੱਕਾਂ ਵਾਲੇ ਵੀ ਖਤਮ ਹੋਣਗੇ, ਅਤੇ ਇਹ ਜਿਹੜੇ ਆਹ ਵੱਡੇ ਵੱਡੇ ਸੈਲੋ ਖੋਲ੍ਹ ਰੱਖੇ ਆ ਇਹ ਜਦੋਂ ਸਿੱਧੀਆਂ ਟਰਾਲੀਆਂ ਉੱਥੇ ਜਾਣਗੀਆਂ ਤਾਂ ਉੱਥੇ ਰੱਖ ਕੇ ਫਿਰ ਇਹਨੂੰ ਮਹਿੰਗੇ ਭਾਅ 'ਤੇ ਵੇਚਣਾ। ਇਸ ਕਰਕੇ ਦੂਜੇ ਲੋਕ ਵੀ ਸਾਰੇ ਸ਼ਹਿਰੀ ਲੋਕ ਜੋ ਰੇਹੜੀ ਫੜੀ ਵਾਲੇ ਕਿਸਾਨ ਮਜ਼ਦੂਰ ਸਭ ਨੂੰ ਇਹ ਜਿਹਦੀ ਮਹਿੰਗਾ ਮਤਲਬ ਦੇਣਗੇ ਇਹ। ਇਸ ਕਰਕੇ ਉਹ ਨੀਤੀਆਂ ਦਾ ਜਿਹੜਾ ਹੈਗਾ ਇਹ ਸਾਰੀਆਂ ਜਿਹੜੀਆਂ ਭਾਜਪਾ ਦੀਆਂ ਨੀਤੀਆਂ ਉਹ ਸਾਡੇ ਕਿਸਾਨ ਮਜ਼ਦੂਰ ਅਤੇ ਸਾਡੇ ਲੋਕਾਂ ਦੇ ਉਲਟ ਨੀਤੀਆਂ। ਇਸ ਕਰਕੇ ਅਸੀਂ ਭਾਜਪਾ ਦੇ ਡਿਪਟੀ ਨੂੰ ਲੈ ਕੇ ਦੋਨੇ ਇੱਕ ਦੂਜੇ ਨੂੰ ਕਹਿ ਰਹੇ ਆ, ਪੰਜਾਬ ਸਰਕਾਰ ਨੂੰ ਕਹਿ ਰਹੇ ਆ, ਸੈਂਟਰ ਵਾਲੇ ਪੰਜਾਬ ਵਾਲੇ ਸੈਂਟਰ ਨੂੰ ਕਹਿ ਰਹੇ ਆ। ਹਾਂਜੀ ਹਾਂਜੀ, ਤੁਹਾਡਾ ਕੀ ਕਹਿਣਾ? ਹਾਂ, ਇਸੇ ਕਰਕੇ ਅਸੀਂ ਕਹਿੰਦੇ ਵੀ ਦੋਨੇ ਹੀ ਦੋਸ਼ੀ ਹੈ, ਨਾ ਉਹ ਕੁਛ ਕਰ ਰਹੇ ਆ ਕੇਂਦਰ ਵਾਲੇ ਅਤੇ ਨਾ ਪੰਜਾਬ ਵਾਲੇ ਕੁਛ ਕਰ ਰਹੇ ਆ, ਅਤੇ ਦੋਨੇ ਹੀ ਸਾਨੂੰ ਚੱਕੀ ਦੇ ਵਿੱਚ ਪਿਸ ਰਹੇ ਆ ਸਾਡੇ ਕਿਸਾਨਾਂ ਨੂੰ। ਤਾਂ ਕਿ ਦੋਨਾਂ ਦੀ ਨੀਤ ਇਹ ਹੈ ਕਿ ਜਿਹੜੇ ਉਹ ਖੇਤੀ ਕਾਨੂੰਨ ਰੱਦ ਕੀਤੇ ਸੀ ਉਹਨਾਂ ਨੂੰ ਇਸ ਢੰਗ ਨਾਲ ਲਾਗੂ ਕਰਨਾ ਹੈ ਕਿ ਇੱਥੇ ਖੱਜਲ ਕਰੋ ਫਿਰ ਮੁੜ ਕੇ ਪ੍ਰਾਈਵੇਟਾਂ ਨੂੰ ਵੇਚਣ ਇਹ। ਇਸ ਕਰਕੇ ਅਗਲਾ ਕਦਮ ਇਹ ਹੈ ਵੀ ਇਹ ਜਾਰੀ ਰਹੂਗਾ, ਜਿਵੇਂ ਸੱਦਾ ਜਿਹੜਾ ਹੈਗਾ ਵੀ ਭਾਜਪਾ ਦੇ ਜਿਹੜੇ ਕੋਈ ਪਿੰਡਾਂ 'ਚ ਜਾਣਗੇ ਉਹਨਾਂ ਨੂੰ ਉੱਥੇ ਸਵਾਲ ਕਰਨੇ, ਸਾਡਾ ਅਸੀਂ ਜਿਹਨੇ ਸਵਾਲ ਕਰਨੇ, ਸਾਡਾ ਹੁਣ ਵੀ ਇੱਥੇ ਇਹ ਹੈਗਾ ਕਿ ਭਾਜਪਾ ਦੀਆਂ ਜੋ ਨੀਤੀਆਂ ਉਹਨਾਂ ਨੂੰ ਉਧੇੜਨਾ ਹੈ ਕਿ ਉਹ ਕਿਵੇਂ ਸਾਡੇ ਲੋਕਾਂ ਦੇ ਉਲਟ ਹੈ। ਉਹਨਾਂ ਨੇ ਜਿਹੜੀ ਦੀ ਆਹ ਮੰਡੀਆਂ ਖਤਮ ਕਰਕੇ ਇੱਥੇ ਕਾਰਪੋਰੇਟਾਂ ਦਾ ਕਬਜ਼ਾ ਕਰਕੇ ਜਿਹੜੀ ਦੀ ਜ਼ਮੀਨਾਂ ਕਾਰਪੋਰੇਟਾਂ ਨੂੰ ਦੇਣ ਦੀ ਪਾਲਿਸੀ ਹੈ। ਇਸ ਕਰਕੇ ਵੱਡੀਆਂ ਵੱਡੀਆਂ ਜਿਹੜੀਆਂ ਭਾਰਤਮਾਲਾ ਸੜਕਾਂ ਨਿਕਲੀ ਜਾਂਦੀਆਂ ਹੈਗੀਆਂ, ਇਸੇ ਕਰਕੇ ਜਿਹੜੇ ਆਹ ਸੈਲੋ ਖੁੱਲ੍ਹੀ ਜਾਂਦੇ ਹੈਗੇ ਆ, ਜਿਹਦਾ ਕਰਕੇ ਵੀ ਉੱਥੇ ਫਿਰ ਸੈਲੋਆਂ 'ਚ ਰੱਖ ਕੇ ਅਤੇ ਜਿਹੜਾ ਹੈਗਾ ਉਹ ਮਹਿੰਗਾ ਅਨਾਜ ਸਾਡੇ ਲੋਕਾਂ ਨੂੰ ਦੇਣਾ। ਇਸ ਕਰਕੇ ਅਸੀਂ ਇਹਨਾਂ ਦੀਆਂ ਨੀਤੀਆਂ ਨੂੰ ਸਮਝਦੇ ਹੋਏ ਅਸੀਂ ਲੋਕਾਂ ਨੂੰ ਦੱਸਣਾ ਚਾਹੁੰਦੇ ਹਾਂ ਕਿ ਆਹ ਵੋਟਾਂ ਦੇ ਵਿੱਚ ਫਿਰ ਆ ਗਏ ਨੇ, ਆਹ ਤੁਹਾਡੇ ਕੋਲ ਫਿਰ ਆ ਗਏ ਨੇ, ਨਾਲੇ ਕਿੱਡਾ ਵੱਡਾ ਤੁਹਾਡੇ ਨਾਲ ਧੋਖਾ ਕਰੀ ਜਾਂਦੇ ਨੇ। ਇਹਨਾਂ ਨੂੰ ਜਿਹੜੀ ਜੇ ਕੋਈ ਪੰਜਾਬ 'ਚ ਕਹਿੰਦੇ ਮੂੰਹ ਲਾ ਦੂਗਾ, ਬਿਲਕੁਲ ਵੀ ਨਹੀਂ। ਅਤੇ ਆਹ ਭਗਵੰਤ ਮਾਨ ਸਰਕਾਰ ਜਿਹੜੀ ਕਹਿੰਦੇ ਮੈਂ 90 ਸੀਟ ਮਤਲਬ ਸੀਟਾਂ ਲੈ ਕੇ ਆ ਬਹੁਮਤ ਦੀ ਸਰਕਾਰ ਬਣਾਈ ਹੈ, ਪੂਰੀ ਫੁੱਲ ਮਜੋਰਟੀ ਸਰਕਾਰ ਬਣਾਈ ਹੈ, ਉਦੋਂ ਵੀ ਇੱਕ ਮਾਹੌਲ ਸੀ ਸਾਡੇ ਲੋਕਾਂ ਦਾ ਜਿਹੜਾ ਕਿ ਮੋਦੀ ਦੇ ਖਿਲਾਫ ਸੀ, ਅਤੇ ਜਿਹੜੀਆਂ ਪਾਰਟੀਆਂ ਉਹਦੀ ਹਮਾਇਤ ਕਰ ਰਹੀਆਂ ਸੀਗੀਆਂ ਉਹਨਾਂ ਕਾਨੂੰਨਾਂ ਦੀ, ਉਹਨਾਂ ਦੇ ਖਿਲਾਫ ਸੀ, ਲੋਕ ਪਿੰਡਾਂ 'ਚ ਨਹੀਂ ਵੜ ਦਿੰਦੇ ਸੀ ਅਕਾਲੀਆਂ ਨੂੰ। ਇਸ ਕਰਕੇ ਉਦੋਂ ਇਸ ਮਾਹੌਲ ਦਾ ਲਾਹਾ ਜਿਹੜਾ ਇਹਨਾਂ ਨੂੰ ਮਿਲ ਗਿਆ, ਇਹ ਜਿਹੜਾ ਇਹਨਾਂ ਨੂੰ ਐਂ ਸਮਝ ਗਿਆ ਹੁਣ ਅਸੀਂ ਕਰਨੀ ਆਪਦੀ, ਸਾਨੂੰ ਲੋਕਾਂ ਨੇ ਹਮਾਇਤ ਦਿੱਤੀ। ਇਸ ਕਰਕੇ ਉਦੋਂ ਲੋਕਾਂ ਨੇ ਨਹੀਂ ਇਹਨਾਂ ਨੂੰ ਹਮਾਇਤ ਦਿੱਤੀ ਸੀ, ਅਸਲ ਦੇ ਵਿੱਚ ਲੋਕਾਂ ਨੇ ਅਕਾਲੀਆਂ ਨੂੰ ਅਤੇ ਭਾਜਪਾ ਨੂੰ ਇਹਨਾਂ ਪਾਰਟੀਆਂ ਨੂੰ ਹਰਾਇਆ ਸੀ, ਇਹਨਾਂ ਨੂੰ ਜਿਤਾਇਆ ਨਹੀਂ ਸੀ, ਅਸਲ 'ਚ ਉਹਨਾਂ ਨੂੰ ਹਰਾਇਆ ਸੀ। ਇਸ ਕਰਕੇ ਆਹ ਜਿਹੜੀਆਂ ਨੀਤੀਆਂ ਇਹਨਾਂ ਦੀਆਂ ਸਾਰੀਆਂ ਲੋਕ ਮਾਰੂ ਨੀਤੀਆਂ, ਇਹ ਜਿਹੜਾ ਇੱਥੇ ਬਿੱਗ ਮਾਲ ਖੋਲ੍ਹ ਕੇ ਆਹ ਦੁਕਾਨਾਂ ਦਾ ਵੀ ਜਿਹੜਾ ਹੈਗਾ ਸਾਰਾ ਰੁਜ਼ਗਾਰ ਖਤਮ ਕਰਨਾ ਚਾਹੁੰਦੇ ਆ, ਵੱਡੇ ਵੱਡੇ ਬਿੱਗ ਮਾਲ ਖੁੱਲ੍ਹ ਗਏ, ਇਹਦੇ ਨਾਲ ਨੁਕਸਾਨ ਸਾਡੇ ਸ਼ਹਿਰੀ ਲੋਕਾਂ ਦਾ ਵੀ ਹੋਣਾ। ਇਸ ਕਰਕੇ ਅਸੀਂ ਇਸੇ ਕਰਕੇ ਵਿਰੋਧ ਕਰ ਰਹੇ ਹਾਂ ਕਿ ਵੋਟਾਂ ਦੇ ਵਿੱਚ ਕਿਸਾਨ ਭਰਾਵੋ ਲੋਕੋ ਸਮਝੋ ਇਹਨਾਂ ਦੀਆਂ ਨੀਤੀਆਂ ਨੂੰ, ਅਤੇ ਆਪਣੇ ਲੋਕਾਂ ਦੀ ਤਾਕਤ ਦੇ ਨਾਲ ਇਹ ਨੀਤੀਆਂ ਰੱਦ ਕਰਾਉਣ ਦੇ ਰਾਹ ਪਾਓ, ਨਾ ਕਿ ਇਹਨਾਂ ਵਿੱਚੋਂ ਕੁਛ ਨਿਕਲਣਾ ਜਿਹੜੇ ਇਹ ਤੁਹਾਡੇ ਉੱਤੇ ਫਿਰ ਦੁਬਾਰੇ
जी ताकत आ गए फिर इन्होंने यही कुछ करना है।